अमृतपाल सिंह ने एक नवा बयान दिता है कि प्रभु येसु मसीह अपने आप नूं नहीं बचा सकया ते किसे नूं की बचाएगा। उन्हूं मैं दस देना चाहना कि प्रभु येसु मसीह की अद्धी गल सुन के कदी भी विचारधारा प्रगट नहीं करी दी। प्रभु येसु मसीह अपने जींदे जी लोकां नूं ते अपने चेलियां नूं कहिंदे हुंदे सी कि मैं मरना ते तीसरे दिन मुरदियां दे विचों जी उठना, जिहदा इतिहास गवाह आ ते सारी दुनिया गवाह आ कि प्रभु येसु मसीह मारे गए, दफनाए गए ते तीजे दिन मुरदियां दे विचों जी उठे ते 40 दिन इस धरती दे उत्ते रहे ते 500 तों वध व्यक्तियां नूं मिले जिहदा इतिहास दे विच लिखिया गया है। अमृतपाल जी नूं दसना चाहना भी जिन्नी गिनती दे विच असीं बस रहे हां सारी दुनिया दे विच, जे क्रिश्चियनिटी दा इतिहास देखिया जाए ते इन्ने साडे शहीद हो चुके ने। इन्हां नूं जरूरी है इतिहास फोलना, सानूं साडे इतिहास दा रौला पाउण दी आदत नहीं है भी साडा फलाना मारिया गया, साडा ढिमका मारिया। जबरदस्ती उन्होंने वापस लेके आ गया, पर जो धर्म परिवर्तन जरा उदतता नियमा परिवर्तन, उदतता नियमा परिवर्तन या कि सिख धर्म ले लिया जाए तो की 400 साल पहले किसी पास परिवर्तन करके ही आया, पहले तो 500 साल पहले सिख धर्म है ही नहीं सी, आखिरकार किसी पास आया तो परिवर्तन करके ही आया। जरा परिवर्तन है उदतता नियम आ, इस करके किसी भी शांति भंग करना चाहता है, भारत की शांति भंग करना चाहता है, ओनू कदी भी मसीह भाईचारा बर्दाश्त नहीं करूगा। और जेकर साडी यही आवाज जिहड़ी साडी सरकारा ने या प्रशासन ने ना सुनी ते असी तगड़े तौर ते तिखे प्रदर्शन करांगे और लड़ीवार करांगे। जिदा जिहड़ी स्टार्टिंग है असी 17 तरीक दा धरना, जेकर साडियां मंगां नहीं मन्नियां जांदियां, जेकर अमृतपाल नूं सलाखां दे पिछे नहीं कीता जांदा ते असी 17 तरीक नूं धरना जिहड़ा जलंधर तों शुरू करांगे और लड़ीवार पूरे पंजाब दे अंदर धरने प्रदर्शन जारी रहणगे। जिदा सारी दी सारी जिम्मेवारी जां ते ओह शरारती अमृतपाल दी होगी या प्रशासन दी होगी या सरकार दी। 17 जिहड़ा धरना है ओह इक दिन दा होएगा या फिर ओह जगदौर दी विचारी नहीं हुंदी, ओह लड़ीवार चलदा रहेगा? 17 दा धरना इक दिन दा होगा, ओहदे बाद सिलसिला पूरे पंजाब दे अंदर लड़ीवार जारी रहेगा। मेरा नाम पीटर चीदा जी, प्रधान पंजाब क्रिश्चियन फेडरेशन। अज जलंधर दे विच साडियां वख-वख जथेबंदियां दे प्रधानां वल्लों प्रैस कॉन्फ्रेंस कीती गई आ। इहदा जिहड़ा मुख मुद्दा वा ओह सीगा जिहड़ा अमृतपाल सिंह दा जिहड़ा बयान आया सीगा, पिछले लंबे समय तों बड़े विवादित बयान उन्हां ने दित्ते ने, पर हुण उन्हां ने सिद्धा सिद्धा ही साडे धर्म गुरु प्रभु यीशु मसीह जी ते अटैक कीता है। सो हुण असीं चुप रहण वाले नहीं आ, असीं ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਉਹਦਾ ਇੱਕੋ ਇੱਕ ਕੰਮ ਆ ਕਿ ਲੋਕਾਂ ਨੂੰ ਗੁੰਮਰਾਹ ਕਰਕੇ ਯੂਥ ਨੂੰ ਭੜਕਾ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ। ਅਸੀਂ ਪੰਜਾਬ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਅੱਜ ਮੈਮੋਰੈਂਡਮ ਦੇ ਕੇ ਆਏ ਆ ਕਿ ਇਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਕੀਤੀ ਗਈ, ਜੇ ਨਹੀਂ ਕਾਰਵਾਈ ਹੋਏਗੀ ਤੇ 17 ਤਰੀਕ ਨੂੰ ਜਿਹੜਾ ਜਲੰਧਰ ਦੇ ਵਿੱਚ PAP ਚੌਂਕ ਜਿਹੜਾ ਨੈਸ਼ਨਲ ਹਾਈਵੇ ਅਸੀਂ ਜਾਮ ਕਰਕੇ ਪ੍ਰੋਟੈਸਟ ਕਰਾਂਗੇ, ਕਿਉਂਕਿ ਇਹ ਦੋ ਭਾਈਚਾਰਕ ਜਿਹੜੀਆਂ ਸਾਂਝ ਹਮੇਸ਼ਾ ਮੰਨਿਆ ਜਾਂਦਾ ਕਿ ਸਿੱਖ ਭਾਈਚਾਰੇ ਦੀ ਤੇ ਕ੍ਰਿਸਚਨ ਭਾਈਚਾਰੇ ਦਾ ਨੂੰਹ ਮਾਸ ਦਾ ਰਿਸ਼ਤਾ ਉਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਉਹ ਸਮੇਂ ਸਮੇਂ ਦੇ ਬਿਆਨ ਰਹੇ ਨੇ ਕਿ ਇਹਨਾਂ ਦੀ ਦੇਣ ਕੀ ਆ ਪੰਜਾਬ ਨੂੰ। ਪਹਿਲੀ ਗੱਲ ਤੇ ਕਦੀ ਕਹਿ ਦਿੰਦੇ ਨੇ ਗੋਰਿਆਂ ਦਾ ਜਿਹੜਾ ਇਹ ਦੇਸ਼ ਆ, ਇਹ ਕੋਈ ਗੋਰਿਆਂ ਦਾ ਨਹੀਂ, ਇਹ ਜਦੋਂ ਮੁਗਲ ਰਾਜ ਸੀਗਾ 1500 ਦੇ ਵਿੱਚ ਪਹਿਲਾ ਚਰਚ ਜਿਹੜਾ ਵਾ ਅਕਬਰ ਬਾਦਸ਼ਾਹ ਨੇ ਜਿਹੜਾ ਲਾਹੌਰ ਦੇ ਵਿੱਚ ਬਣਾਇਆ ਸੀਗਾ। ਸੋ ਇਹ ਕੋਈ ਗੋਰਿਆਂ ਦਾ ਸਾਡਾ ਧਰਮ ਨਹੀਂ ਹੈ, ਬੜੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ। ਫਿਰ ਸਮੇਂ ਸਮੇਂ ਦੇ ਨਾਲ ਸਾਡੇ ਲੋਕਾਂ ਨੇ ਆਪਣੇ ਜੋ ਡਿਊਟੀ ਉਹਨਾਂ ਦੀ ਸਾਡੇ ਰਾਸ਼ਟਰ ਦੇ ਪ੍ਰਤੀ ਲੱਗੀ, ਸਾਡੇ ਮਸੀਹ ਲੋਕਾਂ ਨੇ ਵੱਡਾ ਯੋਗਦਾਨ ਦਿੱਤਾ ਆਜ਼ਾਦੀ ਦੇ ਵਿੱਚ ਵੀ। ਔਰ 1965 ਦੀ ਇੱਕ ਲੜਾਈ ਦੇ ਵਿੱਚ ਸਾਡੇ ਮਿਸਟਰ ਸਲੀਮ ਕਲੇਵ ਰਹੇ ਨੇ ਜਿਨ੍ਹਾਂ ਨੇ ਲੜਾਈ ਨੂੰ ਲੀਡ ਕੀਤਾ ਸੀ, ਫਿਰੋਜ਼ਪੁਰ ਦੇ ਛਾਉਣੀ ਦੇ ਵਿੱਚ ਅੱਜ ਵੀ ਉਹਨਾਂ ਦੇ ਬੋਰਡ ਲੱਗੇ ਨੇ। ਔਰ ਇਹ ਕ੍ਰਿਸਚਨ ਲੋਕਾਂ ਨੇ ਸਮੇਂ ਸਮੇਂ ਤੇ ਦੇਸ਼ ਨੂੰ ਜਿਹੜੀ ਜੋ ਸਾਡਾ ਹੱਕ ਬਣਦਾ ਸੀ, ਜੋ ਦੇਸ਼ ਦੇ ਨਾਲ ਜਿੱਥੇ ਖੜਨਾ ਜਾਂ ਦੇਸ਼ ਲਈ ਮਰਨਾ, ਸਾਡੇ ਲੋਕ ਉੱਥੋਂ ਵੀ ਪਿੱਛੇ ਨਹੀਂ ਹਟੇ। ਸਿਰਫ ਸਾਡਾ ਹੀ ਪ੍ਰਚਾਰ ਘੱਟ ਹੋਇਆ, ਹੁਣ ਸਾਡੇ ਚਰਚਾਂ ਦੇ ਵਿੱਚ ਔਰ ਅਸੀਂ ਸਾਰੇ ਹੀ ਇਸੋ ਇਹ ਚੀਜ਼ ਤੇ ਜ਼ਿਆਦਾ ਪ੍ਰਚਾਰ ਕਰ ਰਹੇ। ਅਸੀਂ ਇਹਨਾਂ ਨੂੰ ਦੱਸਾਂਗੇ ਕਿ ਸਾਡੀ ਪੰਜਾਬ ਦੇ ਲਈ, ਸਾਡੀ ਭਾਰਤ ਦੇ ਲਈ ਕੀ ਦੇਣ ਆ। ਸੋ ਸਾਡਾ ਮੁੱਖ ਮਕਸਦ ਇਹੋ ਹੀ ਆ ਪੰਜਾਬ ਸਰਕਾਰ ਨੂੰ ਔਰ ਲੋਕਾਂ ਨੂੰ ਕਿ ਆਪਾਂ ਇਹਨਾਂ ਦੇ ਮਗਰ ਲੱਗ ਕੇ ਗਮਰਾਹ ਨਾ ਹੋਈਏ, ਕਿਉਂਕਿ ਇਦਾਂ ਦੀ ਬਿਆਨਬਾਜ਼ੀ ਕਦੀ ਮਕਸਰ ਬੋਲ ਚੁੱਕਿਆ ਕਿ ਸੰਤ ਜਰਨੈਲ ਸਿੰਘ ਭਿੰਡਰ ਵਾਲਿਆਂ ਦੀ ਜਦੋਂ ਲਹਿ ਰਹੀ ਸੀ, ਇਦਾਂ ਦੀ ਬਿਆਨਬਾਜ਼ੀ ਕਦੀ ਉਹਨਾਂ ਨੇ ਵੀ ਨਹੀਂ ਕੀਤੀ ਸੀ। ਅਸੀਂ ਪਹਿਲਾਂ ਚੁੱਪ ਰਹੇ ਹਾਂ ਸਾਰੇ ਵੀ ਕੋਈ ਨਹੀਂ, ਚਲੋ ਬੰਦਿਆਂ ਦੇ ਖਿਲਾਫ਼ ਹੋ ਰਿਹਾ ਕੋਈ ਗੱਲ ਨਹੀਂ, ਹੁਣ ਸਿੱਧਾ ਸਿੱਧਾ ਧਰਮ ਗੁਰੂਆਂ ਨੂੰ ਜਦੋਂ ਟਾਰਗੇਟ ਕਰਨਗੇ ਤੇ ਇਹਦੇ ਨਾਲ ਜਿਹੜਾ ਵਾ ਪੰਜਾਬ ਦੇ ਵਿੱਚ ਪੰਜਾਬ ਦੀ ਸ਼ਾਂਤੀ ਨੂੰ, ਭਾਈਚਾਰਕ ਸਾਂਝ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਸਾਡੀ ਅਪੀਲ ਆ DGP ਪੰਜਾਬ ਨੂੰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ,
कि इनू संजीदगी दे नाल लिया जाए, यह ना हो समा इथो निकल जाए तो एंड ते फिर कहावत रजे अब पछताए क्या हो तो जब चिड़िया चुगी खेत। सो सानू समाज नू भी यह बेनती आ कि आप तरीके दे नाल संजीदगी दे नाल मसले नू हल करिए। देखो जी पहली गल तो यह जी के जेड़ा उन्हां दा बयान है कि सिख कौम नू खतरा, मैं कहना किस गल तो? अज राज भाग ते साडी सिख कौम बैठी आ, साडे कोई भी पार्टी आए साडे सीएम जेड़े ने पंजाब दे सिख कौम चो बंदे ने, ईवन के इन्हां ने देशां विदेशां दे विच वी साडी सिख कौम ने पंजाब दा नाम रोशन कीता। यह सिर्फ विवादित बयान लोगों नू भड़काउण दे लई आ। सिख कौम ना कदी खतरे च रही सी ते ना रहणी आ, और असी हमेशा ये भाईचारे दे नाल खड़दे आ, समय समय दे नाल असी लोकां तक ये लियावांगे भी किथे किथे असी भाईचारा ये साडे नाल खड़े ने ते आपां इन्हां नाल खड़े आ। ये सिर्फ विवादित बयान ने, कोई इहदे पिछे सच्चाई नहीं आ। जो बोले सो पावे मुक्ति, फतेह पाक सलीब दी। अज दी प्रेस कॉन्फ्रेंस इसलिए कीती गई है कि पिछले कुछ महीनों तो पंजाब दे विच बहुत ही तनावपूर्ण माहौल चलता पिया है, ते पंजाब दे ईसाई भाईचारे दे विच बहुत ही रोष है उस गल दा, क्योंकि जद दी पंजाब सरकार बदली है उदों दे ही ये काम नफरत दे पनपने शुरू हो गए ने। पिछे काफ़ी साडे सिख प्रचारक ने जिहड़े अपने आप नूं कट्टरपंथी कहिंदे ने, ईसाई भाईचारे नूं टारगेट करदे ने, ते हुण नवें वारस पंजाब दे मुखी बन के उभरे अमृतपाल सिंह ने एक नवा बयान दिता है कि प्रभु येसु मसीह अपने आप नूं नहीं बचा सकिया ते किसे नूं की बचाएगा। उहनूं मैं दस देना चाहना कि प्रभु येसु मसीह की अद्धी गल सुन के कदी भी विचारधारा प्रगट नहीं करी दी। प्रभु येसु मसीह अपने जींदे जी लोगों नूं अते अपने चेलियां नूं कहिंदे हुंदे सी कि मैं मरना ते तीसरे दिन मुरदियां दे विचों जी उठना, जिहदा इतिहास गवाह आ ते सारी दुनिया गवाह आ कि प्रभु येसु मसीह मारे गए, दफनाए गए ते तीजे दिन मुरदियां दे विचों जी उठे, ते 40 दिन इस धरती दे उत्ते रहे ते 500 तों वध व्यक्तियां नूं मिले जिहदा इतिहास दे विच लिखिया गया है। बाकी इह कोई गोरियां दा धर्म नहीं आ, 52 ईसवी कल्ली 52 ईसवी दे विच जिहड़े जीसस दे 12 चेले सी उहनां दे विचों जिहड़ा इक चेला सेंट थॉमस जिहनूं असीं कहिंदे आ ਉਹ ਕੇਰਲਾ ਦੇ ਵਿੱਚ ਆ ਕੇ ਵਸੇ ਤੇ ਉਹਨਾਂ ਨੇ ਉੱਥੋਂ ਆਪਣਾ ਪ੍ਰਚਾਰ ਸ਼ੁਰੂ ਕੀਤਾ ਤੇ ਉਸ ਤੋਂ ਬਾਅਦ ਹੀ ਦੁਨੀਆਂ ਦੇ ਵਿੱਚ ਪ੍ਰਭੂ ਯੇਸੂ ਮਸੀਹ ਦਾ ਪ੍ਰਚਾਰ ਫੈਲਦਾ ਗਿਆ। ਤੇ ਜੇ ਅਸੀਂ ਕੁਰਬਾਨੀਆਂ ਦੀ ਗੱਲ ਕਰੀਏ ਸਾਡੇ ਭਾਈਚਾਰੇ ਨੂੰ, ਅਸੀਂ ਸਿੱਖ ਭਾਈਚਾਰੇ ਨੂੰ ਪਿਆਰ ਕਰਦੇ ਹਾਂ, ਮੇਰੇ ਇਸ ਗੱਲ ਕਰਦੇ ਕਰਦੇ ਸਮੇਂ ਵੀ ਸਾਡੇ ਧਾਰਮਿਕ ਲੋਕ 2 ਤੋਂ 3 ਹੁਣ ਤਾਂ ਹੀ ਆਪਣੇ ਧਰਮ ਦੇ ਲਈ ਸ਼ਹੀਦ ਹੋ ਚੁੱਕੇ ਹੋਣਗੇ ਆ ਸਾਡੇ ਗੱਲਬਾਤ ਬਾਈਟ ਕਰਨ ਦੇ ਦਰਮਿਆਨ। ਜਿੰਨੀ ਇਹ ਗੱਲ ਸਾਡੇ ਭਰਾ ਨੇ ਕਹੀ ਹੈ ਉਹ ਬਹੁਤ ਨਿੰਦਣਯੋਗ ਹੈ। ਮੈਂ ਪੰਜਾਬ ਸਰਕਾਰ ਤੋਂ ਤੇ ਪੰਜਾਬ ਪੁਲਿਸ ਤੋਂ ਮੰਗ ਕਰਦਾ ਕਿ ਪਿਛਲੇ ਦਿਨੀ ਅਸੀਂ ਪੰਜਾਬ ਪੁਲਿਸ ਦੇ ਕਹਿਣ ਤੇ ਪੰਜਾਬ ਸਰਕਾਰ ਦੇ ਕਹਿਣ ਤੇ ਬੰਦ ਵਾਪਸ ਲਿਆ ਸੀ, ਪਰ ਇਹ ਉਹਨਾਂ ਤੇ ਨਾਕਾਮ ਨਹੀਂ ਪਾ ਸਕੇ, ਲਗਾਮ ਨਹੀਂ ਪਾ ਸਕੇ। ਅੱਜ ਮੈਂ ਆਪਣੇ ਇਸ ਬਿਆਨ ਦੇ ਰਾਹੀਂ ਪੰਜਾਬ ਸਰਕਾਰ ਤੋਂ ਦੁਬਾਰਾ ਮੰਗ ਕਰਦਾ ਤੇ ਇਹਨਾਂ ਨੂੰ ਮੈਂ ਅੰਮ੍ਰਿਤਪਾਲ ਜੀ ਨੂੰ ਦੱਸਣਾ ਚਾਹੁੰਦਾ ਵੀ ਜਿੰਨੀ ਗਿਣਤੀ ਦੇ ਵਿੱਚ ਅਸੀਂ ਵਸ ਰਹੇ ਹਾਂ ਸਾਰੀ ਦੁਨੀਆਂ ਦੇ ਵਿੱਚ, ਜੇ ਕ੍ਰਿਸਚੀਅਨਿਟੀ ਦਾ ਇਤਿਹਾਸ ਦੇਖਿਆ ਜਾਏ ਤਾਂ ਇੰਨੇ ਸਾਡੇ ਸ਼ਹੀਦ ਹੋ ਚੁੱਕੇ ਨੇ। ਇਹਨਾਂ ਨੂੰ ਜ਼ਰੂਰੀ ਹੈ ਇਤਿਹਾਸ ਫੁੱਲਣਾ, ਸਾਨੂੰ ਸਾਡੇ ਇਤਿਹਾਸ ਦਾ ਰੌਲਾ ਪਾਉਣ ਦੀ ਆਦਤ ਨਹੀਂ ਹੈ ਵੀ ਸਾਡਾ ਫਲਾਨਾ ਮਾਰਿਆ ਗਿਆ, ਸਾਡਾ ਢਿਮਕਾ ਮਾਰਿਆ ਗਿਆ, ਸਾਨੂੰ ਨਹੀਂ ਆਦਤ। ਅਸੀਂ ਨਾ ਹੀ ਉਹ ਗੱਲ ਕਰਦੇ ਹਾਂ ਕਿਉਂਕਿ ਸਾਨੂੰ ਪ੍ਰਭੂ ਯੇਸੂ ਮਸੀਹ ਨੇ ਪਿਆਰ, ਸ਼ਾਂਤੀ ਤੇ ਮਾਫ਼ੀ ਦਾ ਹੀ ਵਚਨ ਸੁਣਾਉਣ ਦੇ ਲਈ ਕਿਹਾ ਤੇ ਉਹੀ ਪ੍ਰਚਾਰ ਕਰਨ ਦੇ ਲਈ ਕਿਹਾ ਆ। ਬਾਕੀ ਗੱਲ ਹਰ ਇੱਕ ਧਰਮ ਦੀ ਆਪਣੀ ਆਪਣੀ ਆਸਥਾ ਹੁੰਦੀ ਹੈ ਕਿ ਉਹਨੇ ਕਿਸ ਤਰ੍ਹਾਂ ਪ੍ਰਚਾਰ ਕਰਨਾ, ਕਿੱਦਾਂ ਪ੍ਰਚਾਰ ਕਰਨਾ, ਉਹ ਨੱਚ ਕੇ ਪ੍ਰਚਾਰ ਕਰਨ, ਉਹ ਟੱਪ ਕੇ ਪ੍ਰਚਾਰ ਕਰਨ, ਉਹ ਲੰਮੇ ਪੈ ਕੇ ਪ੍ਰਚਾਰ ਕਰਨ, ਇਹਦਾ ਕਿਸੇ ਨੂੰ ਵੀ ਇਤਰਾਜ਼ ਤੇ ਵਿਰੋਧ ਨਹੀਂ ਹੋਣਾ ਚਾਹੀਦਾ। ਇਸ ਲਈ ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਪੰਜਾਬ ਸਰਕਾਰ ਜਲਦੀ ਇੱਦਾਂ ਦੀ ਬੋਲਬਾਨੀ ਨੂੰ ਤੇ ਚੁੱਪੀ ਲਾਵੇ, ਨਹੀਂ ਤਾਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਇੱਦਾਂ ਦੇ ਕੱਟੜਪੰਥੀ ਲੋਕਾਂ ਦਾ ਬਹੁਤ ਵੱਡਾ ਹੱਥ ਹੋਏਗਾ, ਕਿਉਂਕਿ ਇਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਸੰਪਰਦਾਇਕ ਦੰਗੇ ਹੋਣ। ਪਰ ਪ੍ਰਭੂ ਦੀ ਕੌਮ, ਪ੍ਰਭੂ ਦੀ ਈਸਾਈ ਕੌਮ ਕਦੀ ਨਹੀਂ ਚਾਹੇਗੀ ਜੇ ਅਸੀਂ ਪ੍ਰੋਟੈਸਟ ਕਰਾਂਗੇ, ਸ਼ਾਂਤੀ ਨਾਲ ਪ੍ਰੋਟੈਸਟ ਕਰਾਂਗੇ ਤੇ ਸ਼ਾਂਤੀ ਨਾਲ ਹੀ ਆਪਣੀ ਸਰਕਾਰ ਕੋਲ ਮੰਗ ਰੱਖਾਂਗੇ। ਜਲਦ ਹੀ ਅਸੀਂ DGP ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਮਿਲਾਂਗੇ ਤੇ ਸਾਡੀ ਅੱਜ ਕਮੇਟੀ ਨੇ ਇੱਕ ਮੰਗ ਪੱਤਰ ਦੇ ਹਾਥੀ ਨੂੰ ਅਤੇ ਪੁਲਿਸ ਕਮਿਸ਼ਨਰ ਨੂੰ ਦਿੱਤਾ ਕਿ ਇਹਨਾਂ ਤੇ FIR ਕੀਤੀ ਜਾਏ, ਕਿਉਂਕਿ ਜੋ ਬਿਆਨਬਾਜ਼ੀ ਇਹਨਾਂ ਨੇ ਪ੍ਰਭੂ ਯੇਸੂ ਮਸੀਹ ਦੇ ਕਾਰਨ ਦਿੱਤੀ ਹੈ ਉਹਦੇ ਨਾਲ ਸਾਡਾ ਸਾਰੀ ਕਮਿਊਨਿਟੀ ਦੇ ਵਿੱਚ ਰੋਸ਼ ਹੈ ਤੇ ਜਲਦ ਤੋਂ ਜਲਦ ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਜਿਹਦੇ ਨਾਲ ਇੱਥੇ ਭਾਈਚਾਰਕ ਸਾਂਝ ਬਣੀ ਰਹੇ। ਤੇ ਜੇ 24 ਘੰਟਿਆਂ 'ਚ ਨਹੀਂ ਹੁੰਦੀ
ਤੇ ਜਲਦ ਤੋਂ ਜਲਦ ਅਸੀਂ ਧਰਨੇ ਸ਼ਾਂਤੀਮਈ ਢੰਗ ਦੇ ਨਾਲ ਧਰਨੇ ਲਾਵਾਂਗੇ ਦੇਜੀ ਜਿਹਦੀ ਸ਼ੁਰੂਆਤ ਅਸੀਂ ਜਲੰਧਰ ਤੋਂ ਹੀ ਕਰਾਂਗੇ ਐਲਬਰਟ ਜੀ ਇਹ ਪਹਿਲਾਂ ਵੀ ਗੱਲ ਕੀਤੀ ਗਈ ਸੀ ਜਿਹੜਾ ਪਹਿਲਾਂ ਵੀ ਇੱਕ ਚਰਚ ਦੇ ਵਿੱਚ ਅਟੈਕ ਹੋਇਆ ਸੀਗਾ ਉਹਦੇ ਵਿੱਚ ਕਿਹਾ ਗਿਆ ਸੀਗਾ ਕਿ ਅਸੀਂ 27 ਤਰੀਕ ਨੂੰ ਬੰਦ ਕਰਾਂਗੇ ਕਿ ਇਹਨਾਂ ਦੀ ਗ੍ਰਿਫਤਾਰੀ ਕਰੋ ਗ੍ਰਿਫਤਾਰੀ ਨਹੀਂ ਅਸੀਂ 25 ਤਰੀਕ ਦਾ ਉਸ ਚ ਨਾਲ ਅਲਟੀਮੇਟਮ ਦਿੱਤਾ ਸੀ ਕਿ ਧਾਰਾਵਾਂ ਚ ਵਾਧਾ ਗ੍ਰਿਫਤਾਰੀ ਅਤੇ ਸਾਨੂੰ ਇਨਸਾਫ ਜਿਹਦੀ ਸਾਡੀ ਪੁਲਿਸ ਹੈੱਡਕੁਆਰਟਰ ਦੇ ਵਿੱਚ DGP ਸਾਹਿਬ ਦੇ ਰਾਹੀਂ ADGP ਅਰਪਿਤ ਸ਼ੁਕਲਾ ਜੀ ਦੇ ਨਾਲ ਮੀਟਿੰਗ ਹੋਈ ਸੀ ਤੇ ਉਹਨਾਂ ਨੇ ਪੰਜਾਬ ਦੇ ਸਾਰੇ ਹੀ SSP ਤੇ DCs ਨੂੰ ਆਰਡਰ ਕੀਤੇ ਸੀ ਵੀ ਕੋਈ ਵੀ ਇਦਾਂ ਦੀ ਗੱਲ ਨਾ ਹੋਵੇ ਕਿਉਂਕਿ ਪੀਸ ਲਵਿੰਗ ਕਮਿਊਨਿਟੀ ਆ ਉਹਨਾਂ ਨੇ ਧਾਰਾਵਾਂ ਚ ਵਾਧਾ ਕਰਤਾ ਸੀ 25 ਤਰੀਕ ਤੋਂ ਪਹਿਲਾਂ ਜਿਹਦਾ ਕਰਕੇ ਅਸੀਂ ਬੰਦ ਦੀ ਕਾਲ ਸਾਰਿਆਂ ਨੇ ਵਾਪਸ ਲੈ ਲਈ ਨਹੀਂ ਕੁਛ ਵਿੱਚ ਦੱਸਿਆ ਜਾ ਰਿਹਾ ਸੀਗਾ ਕਿ ਉਹ ਗ੍ਰਿਫਤਾਰੀ ਹੋ ਗਈ ਹੈ ਤਿੰਨ ਬੰਦਿਆਂ ਦੀ ਲੇਕਿਨ ਉਹ ਮੀਡੀਆ ਸਾਹਮਣੇ ਕੋਈ ਬੰਦੇ ਨਹੀਂ ਉਹ ਗ੍ਰਿਫਤਾਰੀ ਹੋਈ ਉਸ ਤੋਂ ਬਾਅਦ ਚ ਤੁਸੀਂ ਕੋਈ ਕਿਸੇ ਵੀ ਤੁਹਾਡੇ ਧਾਰਮਿਕ ਲੀਡਰਾਂ ਨੇ ਕੋਈ ਪ੍ਰੈਸ ਕਾਨਫਰੰਸ ਵੀ ਨਹੀਂ ਕੀਤੀ ਉਹ ਧਾਰਮਿਕ ਲੀਡਰਾਂ ਨੇ ਆਪਣੇ ਆਪਣੇ ਅਲੱਗ ਅਲੱਗ ਥਾਂ ਤੋਂ ਬਿਆਨਬਾਜ਼ੀ ਹੋਈ ਆ ਪ੍ਰੈਸ ਕਾਨਫਰੰਸਾਂ ਵੀ ਹੋਈਆਂ ਸਾਰਾ ਕੁਝ ਹੋਇਆ ਵੀ ਅਸੀਂ ਇਹ ਕਾਲ ਇਸ ਕਰਕੇ ਵਾਪਸ ਲਈ ਜਦੋਂ ਉਹਨਾਂ ਨੇ ਅਰੈਸਟ ਕੀਤੇ ਉਦੋਂ ਬੇਲੇਬਲ ਅਫੈਂਸ ਸੀਗੇ ਅਰੈਸਟ ਕਰ ਚੁੱਕੇ ਸੀ ਉਹ ਤੇ ਜਦੋਂ ਅਸੀਂ ਧਾਰਾਵਾਂ ਵਾਧਾ ਕਰਾਇਆ ਉਹ ਟਾਈਮ ਦੂਜਾ ਸੀ ਤਦ ਤਾਈ ਉਹ ਬੇਲ ਲੈ ਕੇ ਜਾ ਚੁੱਕੇ ਸਰ ਅੰਮ੍ਰਿਤਪਾਲ ਦੱਸੋ ਕਿ ਜਿਹੜੇ ਆਪਣੇ ਕ੍ਰਿਸਚਨ ਕਮਿਊਨਿਟੀ ਦੇ ਖਿਲਾਫ ਜਿਹੜੇ ਬਿਆਨ ਪਹਿਲਾਂ ਵੀ ਆਉਂਦੇ ਨੇ ਬਟ ਇਸ ਤਰੀਕੇ ਨਾਲ ਬਿਆਨ ਸਿੱਧੇ ਆਪਣੇ ਰੱਬ ਜਿਹੜੇ ਤੁਸੀਂ ਮੰਨਦੇ ਨੇ ਉਹਨਾਂ ਤੇ ਬਿਆਨ ਕਰਨਾ ਤੁਹਾਨੂੰ ਕੀ ਲੱਗਦਾ ਕਿ ਆਪਣੇ ਕਿਸੇ ਪਲਾਂਟ ਕੀਤੇ ਜਾ ਰਿਹਾ ਕੀ ਮਾਹੌਲ ਬਿਲਕੁਲ ਪਲਾਂਟਡ ਹੈ ਜੀ ਇਹ ਬਿਲਕੁਲ ਪਲਾਂਟਡ ਆ ਪੰਜਾਬ ਦਾ ਸ਼ਾਂਤੀ ਅੱਜ ਪੰਜਾਬ ਹਾਈਟੈਕ ਹੋ ਚੁੱਕਿਆ ਆ ਤੇ ਬਹੁ ਮੰਜ਼ਲੀਆਂ ਇਮਾਰਤਾਂ ਬਣ ਚੁੱਕੀਆਂ ਪੰਜਾਬ ਦੀ ਤਰੱਕੀ ਬਾਕੀ ਸੂਬਿਆਂ ਤੋਂ ਬਰਦਾਸ਼ਤ ਨਹੀਂ ਹੁੰਦੀ ਇਸੇ ਕਰਕੇ ਇਦਾਂ ਦੀ ਰਣਨੀਤੀ ਤਿਆਰ ਕੀਤੀ ਗਈ ਹੈ ਪਰ ਸਾਨੂੰ ਇਹ ਰਣਨੀਤੀ ਬਰਦਾਸ਼ਤ ਨਹੀਂ ਤੇ ਨਾ ਹੀ ਅਸੀਂ ਮੋਹਰਾ ਬਣਾਂਗੇ ਇਹ ਸਰਕਾਰ ਨੂੰ ਚਾਹੀਦਾ ਜਲਦ ਤੋਂ ਜਲਦ ਇਹਦੇ ਤੇ ਲਗਾਮ ਪਾਉਣ ਤਾਂ ਕਿ ਇਦਾਂ ਦੇ ਬੰਦਿਆਂ ਦੀ ਨੂੰ ਸ਼ਹਿਰਾ ਦਿੱਤੀ ਜਾਵੇ ਤੇ ਇਹਨੂੰ ਸਲਾਕਾਂ ਦੇ ਅੰਦਰ ਕੀਤਾ ਜਾਵੇ ਸਰਕਾਰ ਨੂੰ ਅਲਟੀਮੇਟਮ ਦਿੱਤਾ ਹੀ ਸਰਕਾਰ ਅੱਜ ਗੂੰਗੀ ਬੋਲੀ ਤੇ ਕੰਨ ਉਹਨਾਂ ਦੇ ਬੰਦ ਆ ਕੁੰਭਕਰਨੀ ਨੀਂਦ ਸੁੱਤੀ ਪਈ ਆ ਉਹਨਾਂ ਨੂੰ ਥੋੜੇ ਦਿਨਾਂ ਤਾਈਂ ਇਹਦਾ ਰਿਜ਼ਲਟ ਨਜ਼ਰ ਆਏਗਾ ਕਿ ਸ਼ਾਂਤੀ ਪ੍ਰਿਯ ਭਾਈਚਾਰਾ ਹੁਣ ਕੀ ਕਰਦਾ ਹੈ ਸਾਡੇ ਬ੍ਰਦਰ ਨੇ ਦੱਸਿਆ ਬੰਟੀ ਉਹਨਾਂ ਨੇ ਕਿ ਅਸੀਂ ਆਪਣੀ ਕੌਮ ਦੀ ਰਾਖੀ ਕਰਨ ਦੇ ਲਈ ਅੱਗੇ ਆਵਾਂਗੇ ਉਹਦੇ ਲਈ ਸਾਨੂੰ ਭਾਵੇਂ ਸ਼ਹਾਦਤ ਦੇਣੀ ਪਵੇ ਚਾਹੇ ਸਾਨੂੰ ਭੁੱਖ ਹੜਤਾਲ ਰੱਖਣੀ ਪਵੇ ਚਾਹੇ ਆ ਮਰਨ ਵਰਤ ਰੱਖਣੇ ਪੈਣ ਅਸੀਂ ਉਹਦੇ ਲਈ ਤਿਆਰ ਹਾਂ ਉਹਦੇ ਨਾਲ ਨਾਲ ਚੈਰਿਟੀ ਦਾ ਵੀ ਕੰਮ ਜਿਹੜੇ ਅਸੀਂ ਆਪਣੇ ਗਰੀਬ ਲੋਕਾਂ ਨੂੰ ਸਗੋਂ ਅਸੀਂ ਹੱਥੋਂ ਦੇ ਕੇ ਜਿਹੜਾ ਆ ਕੋਈ ਵਿਧਵਾਵਾਂ ਨੂੰ ਰਾਸ਼ਨ ਦੇਣਾ ਕਰੋਨਾ ਦੇ ਵਿੱਚ ਦੇਖੋ ਤੁਸੀਂ ਕਰੋੜਾਂ ਰੁਪਏ ਦਾ ਰਾਸ਼ਨ ਵੰਡਿਆ ਗਿਆ ਕੋਈ ਐਸੀ ਗੱਲ ਅੰਮ੍ਰਿਤਪਾਲ ਦੀ ਛਵੀ ਨੂੰ ਕਿਵੇਂ ਦੇਖਦੇ ਹੋ ਤੁਸੀਂ ਮਤਲਬ ਉਹ ਪੰਜਾਬ ਜੇ ਤੁਸੀਂ ਕਹਿੰਦੇ ਹੋ ਬਾਹਰੋਂ ਆਏ ਨੇ ਹਾਂਜੀ ਕੀ ਲੱਗਦਾ ਅੰਮ੍ਰਿਤਪਾਲ ਦੀ ਛਵੀ ਨੂੰ ਕਿਵੇਂ ਦੇਖਦੇ ਹੋ ਵੇਖੋ ਜੀ ਜਿਹੜਾ ਅੰਮ੍ਰਿਤਪਾਲ ਦੀ ਛਵੀ ਜਿਹੜੀ ਸਾਰੀ ਦੁਨੀਆ ਨੂੰ ਲੱਭ ਰਹੀ ਹੈ ਜੀ ਸਿਰਫ ਆਪਾਂ ਹੀ ਨਹੀਂ ਬੁੱਧੀਜੀਵੀ ਸਿੱਖ ਭਾਈਚਾਰੇ ਵੀ ਜਿਹੜੇ ਉਹਨੂੰ ਜਵਾਬ ਦੇ ਰਹੇ ਨੇ ਉਹਦਾ ਇੱਕੋ ਇੱਕ ਮਕਸਦ ਆ ਕਿ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਵੇਖੋ ਜਿਹੜੀ ਪੈਰੋਕਾਰ ਉਹ ਜਿਹਨਾਂ ਨੂੰ ਮੰਨਦਾ ਜਿਹਨਾਂ ਦੀ ਗੱਲ ਕਰ ਰਿਹਾ ਸੰਤ ਜਰਨੈਲ ਸਿੰਘ ਭਿੰਡਰਾਲੇ ਉਹਨਾਂ ਦੇ ਇਤਿਹਾਸ ਪੁਰਾਣੇ ਸਮੇਂ ਤੇ ਵੇਖ ਲਓ ਜਦੋਂ ਪੂਰਾ ਖਾੜਕੂ ਵਾਸ ਸੀ ਉਦੋਂ ਵੀ ਸੰਤ ਜਰਨੈਲ ਸਿੰਘ ਭਿੰਡਰਾਲੇ ਨੇ ਕਈ ਚਰਚ ਲਵਾਏ ਪਿੰਡਾਂ 'ਚ ਜਾ ਕੇ ਕਈ ਹਿੰਦੂਆਂ ਦੀਆਂ ਜਾਨਾਂ ਬਚਾਈਆਂ ਜਦਕਿ ਉਹਨਾਂ ਦੀ ਸਿਰਫ ਆਪਣੀ ਇੱਕ ਵੱਖਰੀ ਲੜਾਈ ਸੀ ਪਰ ਉਹਨਾਂ ਨੇ ਕਿਸੇ ਧਰਮ ਨੂੰ ਟਾਰਗੇਟ ਨਹੀਂ ਕੀਤਾ ਸੀ ਇਹ ਪਹਿਲੀ ਵਾਰ ਹੋਇਆ ਵਾ ਕਿ ਅੰਮ੍ਰਿਤਪਾਲ ਸਟੇਜਾਂ ਦੇ ਉੱਤੋਂ ਸ਼ਰੇਆਮ ਕਦੀ ਹਿੰਦੂ ਭਾਈਚਾਰੇ ਦੇ ਖਿਲਾਫ਼ ਕਦੀ ਸਾਡੇ ਖਿਲਾਫ਼ ਕਹਿ ਰਿਹਾ ਵੀ ਇਹਨਾਂ ਨੂੰ ਮਾਰ ਦਿਓ ਆਪਣੀਆਂ ਕੁਰਬਾਨੀਆਂ ਦਿਓ ਨੌਜਵਾਨਾਂ ਨੂੰ ਉਕਸਾਉਣ ਵਾਲੀ ਗੱਲ ਆ ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਉਹ ਕਹਿੰਦੇ ਨੇ ਕਿ ਗੋਰਿਆਂ ਦਾ ਧਰਮ ਆਇਆ ਉਹਦਾ ਆਪਾਂ ਜਵਾਬ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਸਾਡਾ ਕ੍ਰਿਸਚਨ ਧਰਮ ਆ ਇਹ ਗੋਰਿਆਂ ਦੇ ਰਾਜ ਤੋਂ ਪਹਿਲਾਂ ਵੀ ਸੰਨ 1597 ਵਿੱਚ ਅਕਬਰ ਬਾਦਸ਼ਾਹ ਦੀ ਹੋਂਦ ਦੇ ਵਿੱਚ ਪਹਿਲਾ ਚਰਚ ਬਣਿਆ ਲਾਹੌਰ ਦੇ ਵਿੱਚ ਲਾਹੌਰ ਦੇ ਵਿੱਚ ਚੈਪਲ ਖੋਲੀ ਜਿਹੜੀ ਆ ਅਕਬਰ ਬਾਦਸ਼ਾਹ ਨੇ ਔਰ ਇਹ ਬੜੀ ਲੰਬੇ ਸਮੇਂ ਤੋਂ ਕ੍ਰਿਸਚਨ ਜਿਹੜੇ ਪਹਿਲਾਂ ਹੀ ਆਲਰੇਡੀ ਸਾਡੇ ਹਿੰਦੁਸਤਾਨ ਭਾਰਤ ਪੰਜਾਬ ਦੇ ਵਿੱਚ ਹੈਗੇ ਸੀ ਲਾਹੌਰ ਪੰਜਾਬ ਦਾ ਇੱਕ ਹਿੱਸਾ ਵਾ ਸੋ ਇਹ ਗੁੰਮਰਾਹ ਕਰ ਰਹੇ ਨੇ ਕਦੀ ਕਹਿ ਦਿੰਦੇ ਸਾਡੀ ਦੇਣ ਕੀ ਆ ਕਈ ਲੜਾਈਆਂ 'ਚ ਜੇ ਆਜ਼ਾਦੀ ਦੀ ਲੜਾਈ ਦੀ ਵੀ ਗੱਲ ਕਰੀਏ ਬਹੁਤੀ ਡਿਟੇਲ ਆਪਾਂ ਦੇ ਨਹੀਂ ਸਕਦੇ ਸਾਡੇ ਕ੍ਰਿਸਚਨ ਭਾਈਚਾਰੇ ਦੇ ਦੇਸ਼ ਆਜ਼ਾਦ ਕਰਾਉਣ 'ਚ ਵੀ ਲੋਕਾਂ ਦੇ ਜਿਹੜੇ ਰੋਲ ਸਾਡੇ ਭਾਈਚਾਰੇ ਦੇ ਹੈਗੇ ਸੀ ਔਰ ਜਿਹੜਾ ਘੱਲੂਘਾਰੇ ਦੇ ਵਿੱਚ ਕੰਮ ਹੋਇਆ ਜਦੋਂ ਦਰਬਾਰ ਸਾਹਿਬ ਅਟੈਕ ਹੁੰਦਾ ਹੈ ਔਰ ਉਦੋਂ ਇੱਕ ਰੈੱਡ ਕਰਾਸ ਸੋਸਾਇਟੀ ਆ ਜਿਹਨੇ ਸਾਰੀਆਂ ਡੈੱਡ ਬੋਡੀਜ਼ ਉੱਥੋਂ ਕੱਢੀਆਂ ਉਹ ਸਾਰੇ ਕ੍ਰਿਸਚਨ ਭਾਈਚਾਰੇ ਨਾਲ ਸੰਬੰਧਿਤ ਸੀ ਮਤਲਬ ਇੱਕ ਜਿਹੜਾ ਸਿੱਖ ਭਾਈਚਾਰੇ ਨਾਲ ਸਾਡਾ ਜਿਹੜਾ ਕ੍ਰਿਸਚਨਾਂ ਦਾ ਮੂੰਹ ਮਾਸ ਦਾ ਰਿਸ਼ਤਾ ਹੈ ਇਹ ਬੰਦੇ ਸਿਰਫ ਉਹਨੂੰ ਖਤਮ ਕਰਨ ਆਏ ਨੇ ਔਰ ਬੁੱਧੀਜੀਵੀ ਜਿੰਨੇ ਸਾਡੇ ਸਿੱਖ ਭਾਈਚਾਰੇ ਦੇ ਲੋਕ ਨੇ ਉਹ ਖੁਦ ਹੀ ਇਹਨਾਂ ਨੂੰ ਜਵਾਬ ਦੇ ਰਹੇ ਆ ਇਹ ਜਿੰਨਾ ਮਰਜ਼ੀ ਗਰਮ ਬੋਲ ਲੈਣ ਅੱਜ ਕੱਲ੍ਹ ਲੋਕ ਪੜ੍ਹੇ ਲਿਖੇ ਨੇ ਸੁੱਧ ਬੁੱਧ ਨਾਲ ਚੱਲਦੇ ਨੇ ਅਸੀਂ ਪਹਿਲਾਂ ਸਾਰੇ ਸ਼ਾਂਤ ਸੀਗੇ ਕਿ ਗੱਲ ਸਿਰਫ ਇੱਕ ਮਾਨਵ ਤੱਕ ਸੀ ਬੰਦਿਆਂ ਤੱਕ ਸੀਗੀ ਪਰ ਜਦੋਂ ਉਹਨਾਂ ਨੇ ਡਾਇਰੈਕਟ ਸਾਡੇ ਪੈਰੋਕਾਰ ਨੂੰ ਅਟੈਕ ਕੀਤਾ ਤੇ ਆਪਾਂ ਫਿਰ ਇਸ ਗੱਲ ਦੀ ਜਵਾਬ ਦੇਣ ਲਈ ਤਿਆਰ ਆ ਜਿਹੜਾ ਤੁਹਾਡਾ ਸਵਾਲ ਹੈ ਕਿ ਅਸੀਂ ਕਿੱਦਾਂ ਵੇਖ ਰਹੇ ਅਸੀਂ ਸਿਰਫ ਇਹੋ ਹੀ ਉਹਨੂੰ ਵੇਖ ਰਹੇ ਆ ਕਿ ਉਹ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਲਈ ਆਏ ਠੀਕ ਹੈ
ਕ੍ਰਿਸਚਨ ਨਹੀਂ ਕਰਦਾ ਪਿਆ, ਸਾਰੇ ਧਰਮ ਕਰਦੇ ਪਿਆ, ਸਿੱਖ ਇਸ ਵੇਲੇ ਸਭ ਤੋਂ ਵੱਧ ਕਰਦਾ ਪਿਆ। ਜਿਹੜਾ ਉਹ ਜਗ੍ਹਾ ਜਗ੍ਹਾ ਤੇ ਜਾ ਕੇ ਅਮਰ ਸੰਚਾਰ ਦਾ ਜਿਹੜਾ ਡੇਰਾ ਲਾਉਂਦੇ ਆ, ਉਹ ਆਮ ਲੋਕਾਂ ਨੂੰ ਲੈ ਕੇ ਆਉਂਦੇ ਆ ਤੇ ਉੱਥੇ ਲੋਕਾਂ ਨੂੰ ਅੰਮ੍ਰਿਤ ਛਕਾਉਂਦੇ ਆ ਕਿ ਇਹ ਧਰਮ ਪਰਿਵਰਤਨ ਨਹੀਂ ਹੈਗਾ। ਜਿਹੜਾ ਲੋਕਾਂ ਨੂੰ ਕਹਿੰਦੇ ਕਿ ਅਸੀਂ ਇਹਨਾਂ ਨੂੰ ਜੀ ਅਸੀਂ ਵਾਪਸੀ ਆਪਣੇ ਧਰਮ ਦੇ ਲਿਆ ਰਹੇ ਹਾਂ, ਉਹ ਲੋਕਾਂ ਨੂੰ ਡਰਾ ਕੇ ਧਮਕਾ ਕੇ ਉਹਨਾਂ ਨੂੰ ਜ਼ਬਰਦਸਤੀ ਉਹਨਾਂ ਕੋਲ ਵਾਪਸ ਆ ਰਹੇ ਆ। ਹੁਣ ਤੁਸੀਂ ਜਾ ਕੇ ਅੰਮ੍ਰਿਤਸਰ ਦੇ ਉਹਨਾਂ 500 ਬੰਦੇ ਦਾ ਕਹਿੰਦੇ ਅਸੀਂ ਉਹਨਾਂ ਨੂੰ ਘਰ ਵਾਪਸੀ ਕਰਾਈ ਆ, ਉਹ 500 ਬੰਦੇ ਨੂੰ ਪੁੱਛੋ ਜਾ ਕੇ ਹੁਣ ਦੁਬਾਰਾ ਉੱਥੇ ਹੈਗੇ ਉਹਨਾਂ ਦੇ ਕੋਲ। ਜਲੰਧਰ 'ਚ ਉਹਨਾਂ ਨੇ ਇੱਥੇ ਸ਼ਾਹਕੋਟ ਦੇ ਲਾਗੂ ਉਹਨਾਂ ਨੇ ਕੀਤਾ ਸੀਗਾ, ਉਹਨਾਂ ਦੇਖ ਵੀ ਉਹ ਜਾ ਕੇ ਹੁਣ ਇਹਨਾਂ ਦੇ ਕੋਲ ਹੈਗੇ ਆ। ਇਹ ਲੋਕਾਂ ਨੂੰ ਡਰਾਉਂਦੇ ਆ, ਧਮਕਾਉਂਦੇ ਆ, ਜ਼ਬਰਦਸਤੀ ਉਹਨਾਂ ਨੂੰ ਵਾਪਸ ਲੈ ਕੇ ਆਉਂਦੇ ਆ। ਪਰ ਜਿਹੜਾ ਧਰਮ ਪਰਿਵਰਤਨ ਆ, ਧਰਮ ਪਰਿਵਰਤਨ ਜਿਹੜਾ ਕੁਦਰਤ ਦਾ ਨਿਯਮਾਂ ਪਰਿਵਰਤਨ, ਕੁਦਰਤ ਦਾ ਨਿਯਮਾਂ ਪਰਿਵਰਤਨ ਦਾ ਜਾਂ ਕਿ ਸਿੱਖ ਧਰਮ ਲੈ ਲਿਆ ਜਾਵੇ ਤੇ ਕੀ ਇਹ 400 ਸਾਲ ਪਹਿਲੋਂ ਕਿਸੇ ਪਾਸੋਂ ਪਰਿਵਰਤਨ ਕਰਕੇ ਹੀ ਆਇਆ? ਪਹਿਲੋਂ ਤੇ 500 ਸਾਲ ਪਹਿਲੋਂ ਤੇ ਸਿੱਖ ਧਰਮ ਹੈ ਹੀ ਨਹੀਂ ਸੀ, ਆਖਿਰਕਾਰ ਕਿਸੇ ਪਾਸੋਂ ਆਇਆ ਤੇ ਪਰਿਵਰਤਨ ਕਰਕੇ ਆਇਆ। ਜਿਹੜਾ ਪਰਿਵਰਤਨ ਹੈ ਕੁਦਰਤ ਦਾ ਨਿਯਮ ਆ, ਇਸ ਕਰਕੇ ਕਿਸੇ ਵੀ ਬੰਦੇ ਤੇ ਧਰਮ ਪਰਿਵਰਤਨ ਦਾ ਦੋਸ਼ ਨਹੀਂ ਲਾਇਆ ਜਾ ਸਕਦਾ, ਨਾਲੇ ਪਰਿਵਰਤਨ ਆਦਮੀ ਖੁਦ ਕਰਦਾ, ਕੋਈ ਕਰਵਾਉਂਦਾ ਨਹੀਂ ਹੈਗਾ। ਬਿਲਕੁਲ ਤੁਹਾਡੀ ਗੱਲ ਠੀਕ ਹੈ, ਧਰਮ ਪਰਿਵਰਤਨ ਸੰਵਿਧਾਨ ਹੱਕ ਦਿੰਦਾ ਕਿ ਧਰਮ ਪਰਿਵਰਤਨ ਕੋਈ ਵੀ ਕਰ ਸਕਦਾ, ਪਰ ਮਸਲਾ ਇੱਥੇ ਇਹ ਹੁੰਦਾ ਕਿ ਜਬਰੀ ਧਰਮ ਪਰਿਵਰਤਨ ਦਾ ਮਸਲਾ ਹੁੰਦਾ। ਮੈਂ ਕਹਿੰਦਾ ਜਬਰੀ ਧਰਮ ਪਰਿਵਰਤਨ ਦੀ ਅੱਜ ਤੱਕ ਕੋਈ ਵੀ ਕੋਈ ਹਾਈਕੋਰਟ ਦੇ ਵਿੱਚ ਜਾਂ ਸੁਪਰੀਮ ਕੋਰਟ ਦੇ ਵਿੱਚ ਜਾਂ ਲੋਅਰ ਕੋਰਟ ਦੇ ਵਿੱਚ ਕੋਈ ਵੀ ਕੇਸ ਸਾਹਮਣੇ ਨਹੀਂ ਆਇਆ। ਹਾਂ, ਪਿਛਲੇ ਦਿਨਾਂ ਦੇ ਵਿੱਚ ਸਾਡੇ ਲੋਕਾਂ ਦੇ ਜ਼ਰੂਰ ਇਹਨਾਂ ਨੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਆ, ਔਰ ਉਸ ਲਈ ਸਾਡੇ ਨਾਲ ਪ੍ਰਸ਼ਾਸਨ ਦੀ ਗੱਲ ਵੀ ਚੱਲ ਰਹੀ ਹੈ। ਅਸੀਂ ਸਾਰੇ ਸਿੱਖ ਧਰਮ ਦੇ ਖਿਲਾਫ ਨਹੀਂ ਆ, ਸਿੱਖ ਜਿਹੜੇ ਸਾਡੇ ਵੱਡੇ ਭਰਾ ਨੇ, ਅਸੀਂ ਸਾਰੇ ਧਰਮਾਂ ਦਾ ਆਦਰ ਮਾਨ ਸਤਿਕਾਰ ਕਰਦੇ ਹਾਂ, ਜਿੰਨਾ ਅਸੀਂ ਬਾਈਬਲ ਦਾ ਇੱਜ਼ਤ ਮਾਨ ਸਤਿਕਾਰ ਕਰਦੇ, ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਕਰਦੇ ਹਾਂ, ਭਗਵਤ ਗੀਤਾ ਜੀ ਦਾ ਵੀ ਕਰਦੇ ਹਾਂ। ਮਗਰ ਹਾਂ, ਜਿਹੜਾ ਸ਼ਰਾਰਤੀ ਆਂਸਰ ਜਿਹੜਾ ਅੰਮ੍ਰਿਤਪਾਲ ਨਾਮ ਦਾ ਬੰਦਾ ਜਿਹੜਾ ਬਾਹਰੋਂ ਆਇਆ, ਅਪੁਆਇੰਟ ਕੀਤਾ ਗਿਆ, ਜਿਹੜਾ ਸਾਡੇ ਮਸੀਹ ਭਾਈਚਾਰੇ ਤੇ ਆਏ ਦਿਨ ਅਟੈਕ ਕਰ ਰਿਹਾ ਵਾ, ਹਾਂ ਉਹਦੇ ਖਿਲਾਫ ਜਿਹਨੂੰ ਅਸੀਂ ਅੱਜ ਮੋਰਚਾ ਖੋਲਿਆ ਵਾ, ਔਰ ਮੈਂ ਬੇਨਤੀ ਕਰ ਰਿਹਾ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਵੀ, ਉਹ ਸਰਕਾਰ ਨੂੰ ਵੀ ਸਾਨੂੰ ਜਿਹੜਾ ਵਾ ਇਨਸਾਫ ਦਵਾਇਆ ਜਾਵੇ, ਕਿਉਂਕਿ ਆਏ ਦਿਨ ਕੋਈ ਨਾ ਕੋਈ ਘਟਨਾ ਜਿਹੜੀ ਏਦਾਂ ਦੀ ਹੋ ਜਾਂਦੀ ਆ ਕਿ ਦੇਖੋ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਬਾਰੇ ਗੱਲ ਤੇ ਉਹਨਾਂ ਨੇ ਦੱਸਤੀ ਵੀ ਉਹ ਉਹਨਾਂ ਨੇ ਸਲੀਪ ਤੇ ਆਪਣੇ ਆਪ ਨੂੰ ਕੁਰਬਾਨ ਕੀਤਾ, ਮਗਰ ਅੱਧਾ ਅਧੂਰਾ ਗਿਆਨ ਜਿਹੜਾ ਵਾ ਉਹ ਹਾਨੀਕਾਰਕ ਹੁੰਦਾ ਵਾ। ਉਹਨਾਂ ਨੇ ਪੂਰਾ ਨੇ ਦੱਸਿਆ ਕਿ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਤੀਸਰੇ ਦਿਨ ਮੁਰਦਿਆਂ 'ਚ ਜੀ ਉੱਠੇ ਔਰ 40 ਦਿਨ ਲੋਕਾਂ 'ਚ ਫਿਰਦੇ ਰਹੇ ਔਰ ਜਿਹੜਾ ਵਾ ਸਵਰਗ 'ਚ ਸਿੱਧੇ ਉਠਾਏ ਗਏ। ਉਹ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਅੱਜ ਵੀ ਜਿੰਦੇ ਆ। ਦੇਖੋ ਉਹਨਾਂ ਦਾ ਨਾਮ ਲੈ ਕੇ ਚਰਚਿਸ ਦੇ ਵਿੱਚ ਅਸੀਂ ਜਦੋਂ ਪਰਮੇਸ਼ਵਰ ਦਾ ਨਾਮ ਲੈ ਕੇ ਕੰਮ ਕਰਦੇ ਹਾਂ, ਉਹ ਕੰਮ ਚਮਤਕਾਰ ਹੁੰਦੇ ਆ। ਇੱਕ ਚਮਤਕਾਰ ਨੂੰ ਇੱਕ ਪਖੰਡਵਾਦ ਦਾ ਨਾਮ ਇਹ ਦੇ ਰਿਹਾ। ਦੇਖੋ ਅਸੀਂ ਸਾਰੇ ਧਰਮਾਂ ਜਿਹਦਾ ਧਰਮ ਦੱਸਿਆ ਆਦਰ ਕਰਦੇ ਹਾਂ, ਪਰ ਇਹੀ ਗੱਲ ਆਉਂਦੀ ਆ ਕਹਿੰਦੇ ਕਿ ਜਿਹੜਾ ਕ੍ਰਿਸਚਨ ਧਰਮ ਹੈ ਇਹ ਕੋਈ ਅੱਜ ਜਾਂ ਕੱਲ ਉੱਠਿਆ ਤਾਂ ਨਹੀਂ ਹੈਗਾ, ਇਹ ਬਹੁਤ ਪੁਰਾਣਾ ਧਰਮ ਹੈ, ਵਿਦੇਸ਼ਾਂ ਦੇ ਵਿੱਚ ਸਭ ਤੋਂ ਵੱਧ ਇਹਦੀ ਮਾਨਤਾ ਹੈ। ਜਿਹੜੀਆਂ ਚਰਚਸ ਇੱਥੇ ਹੈਗੀਆਂ ਨੇ ਉਹ ਵੀ ਠੀਕ ਹੈ ਕਿ ਉਹ ਵਧੀਆ ਚੱਲ ਰਹੀਆਂ ਨੇ, ਉਹਨਾਂ ਤੇ ਕਦੀ ਕੋਈ ਐਕਸ਼ਨ ਨਹੀਂ ਹੋਇਆ ਜਾਂ ਉਹਨਾਂ ਦੇ ਖਿਲਾਫ਼ ਨਹੀਂ ਕਦੀ ਕੋਈ ਬੋਲਿਆ, ਪਰ ਜਦੋਂ ਕਹਿੰਦੇ ਵੀ ਇਹ ਆਪਣਾ ਜਦੋਂ ਸਭਾਵਾਂ ਚੱਲਦੀਆਂ ਨੇ ਤੁਹਾਡੀਆਂ ਜੋ ਮਤਲਬ ਜਦੋਂ ਇਕੱਠ ਹੁੰਦਾ ਹੈ ਉਹਦੇ ਵਿੱਚ ਮਤਲਬ ਉੱਚੀ ਉੱਚੀ ਬੋਲਣਾ, ਉੱਥੇ ਡਾਂਸ ਕਰਵਾਉਣਾ ਜਾਂ ਉੱਥੇ ਕਹਿਣਾ ਕਿ ਚਮਤਕਾਰ ਹੋ ਗਿਆ, ਉੱਥੇ ਜਿਹੜੇ ਲੂਲੇ ਲੰਗੜੇ ਬੰਦੇ ਨੇ ਜਿਹੜੇ ਉਹ ਬਚਪਨ ਤੋਂ ਸੀਗੇ ਉਹ ਚੱਲ ਪਏ, ਉਹ ਕਹਿੰਦੇ ਆ ਕਿ ਅਸੀਂ ਇਹਦੇ ਖਿਲਾਫ਼ ਬੋਲਦੇ ਹਾਂ ਵੀ ਇਹ ਪਖੰਡਵਾਦ, ਇਹ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਆ ਜਿਹੜਾ ਇਹ ਸਾਡੇ ਉੱਪਰ ਜਿਹੜਾ ਝੂਠਾ ਇਲਜ਼ਾਮ ਲਗਾਇਆ ਜਾਂਦਾ, ਪਹਿਲੇ ਤਾਂ ਮੈਂ ਤੁਹਾਡੇ ਇੱਕ ਜਿਹੜੀ ਆ ਇੱਕੋ ਸ਼ਬਦ ਦੀ ਜਿਹੜੀ ਮੈਂ ਜ਼ਰੂਰ ਉਹਦਾ ਆਂਸਰ ਦੇਣਾ ਚਾਹੂੰਗਾ ਕਿ ਜਬਰੀ ਧਰਮ ਪਰਿਵਰਤਨ ਜਿਹੜਾ ਉਹ ਗਿਆਨੀ ਹਰਪ੍ਰੀਤ ਜੀ ਵੱਲੋਂ ਹਮੇਸ਼ਾ ਬੋਲਿਆ ਜਾਂਦਾ ਕਿ ਜਬਰੀ ਜਬਰੀ ਦਾ ਮਤਲਬ ਹੁੰਦਾ ਜਦੋਂ ਤੁਸੀਂ ਕਿਸੇ ਦੀ ਗਰਦਨ ਤੇ ਤਲਵਾਰ ਰੱਖ ਕੇ ਤੁਸੀਂ ਕਿਸੇ ਦਾ ਧਰਮ ਪਰਿਵਰਤਨ ਕਰਾਉਂਦੇ ਹੋ, ਉਹਨੂੰ ਕਹਿੰਦੇ ਜਬਰੀ। ਔਰ ਦੂਜਾ ਸਾਡੇ ਉੱਪਰ ਇਲਜ਼ਾਮ ਲਗਾਇਆ ਜਾਂਦਾ ਕਿ ਪੈਸੇ ਦੇ ਕੇ ਧਰਮ ਪਰਿਵਰਤਨ ਕਰਾਇਆ ਜਾਂਦਾ, ਜਦਕਿ ਸਾਡਾ ਭਾਈਚਾਰਾ ਇੰਨਾ ਗਰੀਬੀ ਰੇਖਾ ਦੇ ਨੀਚੇ ਰਹਿ ਰਿਹਾ ਹੈ, ਉਹ ਖੁਦ ਆਪਣਾ ਜਿਹੜਾ ਆ ਮਿਹਨਤ ਮਜ਼ਦੂਰੀ ਕਰਕੇ ਆਪਣਾ ਪਰਿਵਾਰ ਚਲਾਉਣ ਵਾਸਤੇ ਬੜੀ ਮੁਸ਼ਕਲ ਪੇਸ਼ ਆ ਰਹੀ ਹੈ, ਉਹ ਇਹ ਵੀ ਚੀਜ਼ ਜਿਹੜੇ ਕਿਤੇ ਕਿਤੇ ਪ੍ਰੂਫ ਨਹੀਂ ਹੈ। ਨੰਬਰ 2 ਜੇ ਅਸੀਂ ਗੱਲ ਕਰੀਏ ਅੱਜ ਦੇ ਮਾਹੌਲ ਦੀ, ਜਿਹੜਾ ਅੰਮ੍ਰਿਤਪਾਲ ਜਿਹੜਾ ਆ ਉਹ ਇੱਕ ਸਿਰਫ ਤੇ ਸਿਰਫ ਇੱਕ ਪੈਸੇ ਦਾ ਲਾਲਚ ਲੈ ਕੇ ਜਿਹੜਾ ਸਾਡੇ ਪੰਜਾਬ ਸੂਬੇ ਦੀ ਜਿਹੜੀ ਹੈ ਉਹ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦਾ। ਸਵਾਲ ਨਹੀਂ ਸਮਝਿਆ ਮੇਰਾ, ਉਹ ਕਹਿੰਦੇ ਆ ਜਿਹੜੇ ਸਿੱਖ ਪ੍ਰਚਾਰਕ ਆ, ਮੈਂ ਇੱਕ ਨਾ ਵੇਖਦਾ ਸੀਗਾ, ਉਹਨਾਂ ਨੇ ਇਹ ਇਲਜ਼ਾਮ ਲਾਇਆ ਕਿ ਕ੍ਰਿਸਚਨ ਧਰਮ ਮਾੜਾ ਨਹੀਂ ਗਾ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਜਿਹੜੇ ਇਹ ਕਹਿੰਦੇ ਆ ਕਿ ਅਸੀਂ ਮੁਰਦਿਆਂ ਚ ਜਾਣ ਪਾ ਦਿੱਤੀ, ਲੱਤਾਂ ਠੀਕ ਕਰਤੀਆਂ, ਜਾਂ ਮਤਲਬ ਉੱਚੀ ਉੱਚੀ ਨਾਰੇ ਜੇ ਉਹ ਮਤਲਬ ਚੱਲਦਾ, ਇਹ ਨਹੀਂ ਹੋਣਾ ਚਾਹੀਦਾ। ਹਾਂਜੀ, ਇਹ ਮੈਂ ਦੱਸਦਾ ਜੀ, ਗੱਲ ਇਹ ਆ, ਵੇਖੋ ਇਹ ਮੈਂ ਪਹਿਲਾਂ ਤੁਹਾਨੂੰ ਬੋਲਿਆ
कि साडे जो बाइबल दे विच लिखिया गल यही है कि इन्हां जिहड़े दूसरे भाईचारे साडे खिलाफ बोल जांदे तुसीं गल कर रहे हो पहलां उन्हां नूं लोड है कि बाइबल नूं पढ़ लैण चंगी तरह गल्लां सुनिया उन्होंने सिर्फ बाइबल दे विच डांस हैगा जी साडे दाऊद नबी दे कोल एक साडा पवित्र बॉक्स सीगा ਉਹ ਜਦੋਂ ਖੜਦੇ ਸੀ ਤਾਂ ਅੱਗੇ ਡਾਂਸ ਕਰਦੇ ਸੀ ਅਸੀਂ ਖੁਸ਼ੀ ਜ਼ਾਹਿਰ ਕਰਦੇ ਹਾਂ ਸਾਨੂੰ ਹਮੇਸ਼ਾ ਖੁਸ਼ੀ ਦੇ ਵਿੱਚ ਰਹਿਣ ਦੇ ਲਈ ਬਾਈਬਲ ਸਿਖਾਉਂਦੀ ਆ ਜਦ ਵੀ ਪਰਮੇਸ਼ਵਰ ਕੋਈ ਕੰਮ ਕਰਦਾ ਵਾ ਤੇ ਸਾਨੂੰ ਪਵਿੱਤਰ ਬਾਈਬਲ ਕਹਿੰਦੀ ਆ ਕਿ ਤੁਸੀਂ ਖੁਸ਼ੀ ਮਨਾਓ ਉਹ ਸਾਡੀ ਖੁਸ਼ੀ ਦਾ ਇੱਕ ਤਰੀਕਾ ਵਾ ਔਰ ਇਹ ਸਿਰਫ ਪੰਜਾਬ ਦੇ ਵਿੱਚ ਨਹੀਂ ਹੋ ਰਿਹਾ ਇਹ ਪੂਰੇ ਇੰਟਰਨੈਸ਼ਨਲ ਪੱਧਰ ਤੇ ਪੰਜਾਬ ਦੇ ਵਿੱਚ ਤੇ ਆਇਆ ਹੋਣਾ ਤੁਹਾਨੂੰ ਤਾਂ ਨਵਾਂ ਲੱਗਦਾ ਇਹ ਇੰਟਰਨੈਸ਼ਨਲ ਦੀਆਂ ਤੁਸੀਂ ਵੱਡੀਆਂ ਵੱਡੀਆਂ ਜਿਹੜੀਆਂ ਇੰਡੀਪੈਂਡੈਂਟ ਚਰਚ ਨੇ ਤੁਸੀਂ ਉਹਨਾਂ ਨੂੰ ਦੇਖੋ ਉਹਨਾਂ ਦੇ ਵਿੱਚ ਜਿਹੜਾ ਤਰੀਕਾ ਇਹ ਤਾਂ ਅੱਜ ਤੋਂ ਮੈਂ ਤੁਹਾਨੂੰ ਕੋਈ ਪੁਰਾਣੀ ਵੀਡੀਓ ਲੱਭੇਗੀ ਮੈਂ ਤੁਹਾਨੂੰ ਸ਼ੇਅਰ ਵੀ ਕਰਾਂਗਾ ਅਸੀਂ 81 ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਚੱਲਦੀਆਂ ਮੈਂ ਇੱਕ ਦਿਨ ਵੇਖੀਆਂ ਸੀਗੀਆਂ ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਇਹ ਜਿਹੜੀਆਂ ਸਾਡੇ ਨਾਲ ਗੱਲਾਂ ਸਿਰਫ ਇੱਕ ਨੱਚਣਾ ਕੋਈ ਮਾੜੀ ਚੀਜ਼ ਨਹੀਂ ਇਹ ਤਰੀਕਾ ਫਿਜ਼ਿਕਸ ਨੂੰ ਫਿਜ਼ੀਕ ਨੂੰ ਵੀ ਫਿੱਟ ਰੱਖਣ ਦੇ ਵਿੱਚ ਉਹ ਠੀਕ ਹੈ ਵੀ ਉਹ ਇੱਕ ਸਮਝ ਆਉਂਦੀ ਚੀਜ਼ ਅਸੀਂ ਪਵਿੱਤਰ ਬਾਈਬਲ ਦੇ ਨੂੰ ਕੋਈ ਸਵਾਲ ਨਹੀਂ ਖੜਾ ਕਰਦੇ ਮੈਂ ਇਹ ਗੱਲ ਕਹਿ ਰਿਹਾ ਕਿ ਜਿਹੜਾ ਪ੍ਰੈਕਟੀਕਲ ਆ ਜਾਂ ਸਾਇੰਸ ਆ ਕੀ ਤੁਹਾਡੇ ਤੇ ਫਿਰ ਸਾਇੰਸ ਇੰਪਲੀਮੈਂਟ ਨਹੀਂ ਹੁੰਦੀ ਕਿ ਤੁਸੀਂ ਮੁਰਦਿਆਂ ਜਾਣ ਪਾਉਂਦੇ ਹੋ ਜਿਹੜਾ ਜਿਹਨੂੰ ਡਾਕਟਰ ਨੇ ਜਵਾਬ ਦਿੱਤਾ ਕਿ ਤੇਰੀਆਂ ਲੱਤਾਂ ਨਹੀਂ ਚੱਲ ਸਕਦੀਆਂ ਉੱਥੇ ਤੁਸੀਂ ਲੱਤਾਂ ਠੀਕ ਕਰ ਦਿੰਦੇ ਹੋ ਕੀ ਤੁਹਾਡੇ ਉਸ ਸਭਾ ਦੇ ਵਿੱਚ ਸਾਇੰਸ ਨਹੀਂ ਲਾਗੂ ਹੁੰਦੀ ਮੈਂ ਤੁਹਾਡੇ ਵਿੱਚ ਸੁਣ ਜੀ ਗੱਲ ਕਰ ਅਸੀਂ ਨਾ ਮੇਰੇ ਜਿੱਥੇ ਮੈਂ ਰਹਿੰਦਾ ਸਾਡੇ ਲਾਗੇ ਨਾ ਕਿਸਮਤ ਸਿੰਘ ਨਗਰ ਉੱਥੇ ਇੱਕ ਪਰਿਵਾਰ ਦੇ ਵਿੱਚ ਇੱਕ ਸਿੱਖ ਬਰਾਦਰੀ ਨੂੰ ਸੰਬੰਧ ਸੀ ਜੜ ਸਿੱਖ ਨੂੰ ਉਹਨਾਂ ਦੇ ਪਿਤਾ ਜੀ ਨੂੰ ਕੈਂਸਰ ਸੀਗੀ ਔਰ ਉਹਨੂੰ ਨਾ ਦਰਬਾਰ ਸਾਹਿਬ ਲੈ ਕੇ ਜਾਂਦੇ ਸੀ ਇਸ ਕਰਕੇ ਲੈ ਕੇ ਜਾਂਦੇ ਸੀ ਉੱਥੇ ਕੈਂਸਰ ਜਿਹੜਾ ਠੀਕ ਹੋ ਜਾਵੇ ਉਹਨਾਂ ਨੇ ਅੱਗੋਂ ਦਰਬਾਰ ਸਾਹਿਬ ਵਾਲੇ ਚੋਂ ਕਿਸੇ ਨੂੰ ਕਿਹਾ ਤੁਸੀਂ 4 ਵਜੇ ਉੱਥੇ ਆਉਣਾ ਤਾਂ 5 ਵਜੇ ਆਉ ਤੁਸੀਂ ਨਵਾਉਣਾ ਆ ਲੇਕਿਨ ਉਹ 5ਵੀਂ ਵਾਰੀ ਜਦੋਂ ਕਰਕੇ ਆਏ ਉੱਥੇ ਨਵਾ ਕੇ ਆਏ ਉਸ ਤੋਂ ਬਾਅਦ ਲੜਕੀ ਮਰ ਗਿਆ ਉਹ ਵੀ ਤੇ ਚਮਤਕਾਰ ਲਈ ਠੀਕ ਹੋਣ ਲਈ ਗਿਆ ਸੀ ਮੈਂ ਇੱਥੇ ਰਹਿੰਦਾ ਵਰਕਸ਼ਾਪ ਚੌਂਕ ਲਾਗੇ ਮੇਰਾ ਘਰ ਆ ਅੱਜ ਤੱਕ ਉਹ ਵਰਕਸ਼ਾਪ ਚੌਂਕ ਬਣਦਾ ਪਿਆ ਹੈ ਲੇਕਿਨ ਮੈਂ ਪਿਛਲੇ ਸਮੇਂ ਦੇਖਦਾ ਜਿੱਥੋਂ ਲੋਕ ਨਾ ਲੇਟ ਲੇਟ ਕੇ ਜਾਂਦੇ ਮੰਦਰ ਨੂੰ ਪ੍ਰਭੂ ਯਸੂ ਦੇ ਬਰਾਬਰ ਹੋ ਗਏ ਨਹੀਂ ਪਰ ਉਹਨਾਂ ਨੇ ਇੱਕ ਗੱਲ ਕਹੀ ਪ੍ਰਭੂ ਯਸੂ ਮਸੀਹ ਨੇ ਕਿ ਮੇਰੇ ਜਿਹੜੇ ਚੇਲੇ ਨੇ ਉਹ ਮੇਰੇ ਤੋਂ ਵੀ ਵੱਡੇ ਕੰਮ ਕਰਨਗੇ ਫਿਰ ਤੁਸੀਂ ਮੰਨਦੇ ਹੋ ਕਿ ਮੁਰਦਿਆਂ ਦੇ ਵਿੱਚ ਜਾਨ ਪਾਉਂਦੇ ਨੇ ਪਾਸਟਰ ਪਾਸਟਰ ਪੈ ਸਕਦੀ ਹੈ ਜਿਹੜਾ ਉਹ ਬੰਦਾ ਪਾਸਟਰ ਨਹੀਂ ਪਾ ਸਕਦਾ ਸਾਡੇ ਧਿਆਨ ਪਾਸਟਰ ਕਿਸੇ 'ਚ ਜਾਨ ਨਹੀਂ ਪਾ ਸਕਦਾ ਜਾਨ ਪਾਉਣ ਵਾਲਾ ਪ੍ਰਭੂ ਆ ਪ੍ਰਭੂ ਨੇ ਇੱਕ ਗੱਲ ਕਹੀ ਵਿਸ਼ਵਾਸ ਕਰੋਗੇ ਹੋ ਜਾਏਗਾ ਪ੍ਰਭੂ ਨੇ ਇੱਥੋਂ ਤੱਕ ਕਿਹਾ ਕਿ ਜੇ ਤੁਸੀਂ ਵਿਸ਼ਵਾਸ ਨਾਲ ਪਹਾੜ ਨੂੰ ਕਹੋ ਆਪਣੀ ਜਗ੍ਹਾ ਹਿੱਲ ਜਾਏ ਤਾਂ ਹਿੱਲ ਜਾਏਗਾ ਲੇਕਿਨ ਇਹ ਵੀ ਤੁਹਾਡੇ ਵਿਸ਼ਵਾਸ ਕਿੰਨਾ ਮਜ਼ਬੂਤ ਆ ਉਹਦੇ ਮੁਤਾਬਕ ਹੋਣਾ ਇਹਦੇ 'ਚ ਨਾ ਸਵਾਲ ਹੈ ਕਿ ਇੱਕ ਆਸਥਾ ਹੁੰਦੀ ਹੈ ਇੱਕ ਗੁੰਮਰਾਹ ਕਰਨਾ ਜਿਵੇਂ ਤੁਸੀਂ ਐਗਜ਼ਾਮਪਲ ਦਿੱਤੀ ਸੀ ਇੱਕ ਦਰਬਾਰ ਸਾਹਿਬ ਜਾਂਦਾ ਸੀਗਾ ਉਹ ਆਸਥਾ ਹੈ ਤੁਹਾਡੇ ਚਰਚ ਦੇ ਵਿੱਚ ਵੀ ਬਹੁਤ ਸਾਰੇ ਲੋਕ ਆਉਂਦੇ ਆਸਥਾ ਦੇ ਨਾਲ ਆਉਂਦੇ ਹੋਣਗੇ ਪਰ ਕਿਸੇ ਨੂੰ ਹੁੰਦੀ ਹੈ ਕਿਸੇ ਨਾ ਕਿਸੇ ਜਗ੍ਹਾ 'ਤੇ ਆਸਥਾ ਕਿ ਉੱਥੇ ਜਾਏਗਾ ਤਾਂ ਉਹ ਠੀਕ ਹੋ ਜਾਏਗਾ ਪਰ ਇਲਜ਼ਾਮ ਇਹ ਲੱਗਦੇ ਨੇ ਕਹਿੰਦੇ ਨੇ ਕਿ ਗੁੰਮਰਾਹ ਕੀਤਾ ਜਾਂਦਾ ਕਿ ਤੁਸੀਂ ਇੱਥੇ ਆਓ ਅਸੀਂ ਤੁਹਾਨੂੰ ਠੀਕ ਕਰ ਦਾਂਗੇ ਕਹਿੰਦੇ ਇਹਦੇ ਬਦਲੇ ਪੈਸੇ ਵੀ ਲੈ ਜਾਂਦੇ ਨੇ ਐਗਜ਼ਾਮਪਲ ਤੁਹਾਡੀ ਤਾਜਪੁਰ ਚਰਚ ਦੀ ਸਭ ਤੋਂ ਜ਼ਿਆਦਾ ਦਿੰਦੇ ਨੇ ਜਿਹੜੀ ਸਭ ਤੋਂ ਜ਼ਿਆਦਾ ਵਿਵਾਦ ਰਹਿੰਦਾ ਸਰ ਸਾਨੂੰ ਤੇ ਸਮਝ ਨਹੀਂ ਆਉਂਦੀ ਵੀ ਕੋਈ ਸਾਨੂੰ ਕਹਿੰਦਾ ਪੈਸੇ ਦਿੰਦੇ ਨੇ ਕੋਈ ਕਹਿੰਦਾ ਪੈਸੇ ਲੈਂਦੇ ਨੇ ਤੁਸੀਂ ਪਹਿਲਾਂ ਕਲੀਅਰ ਕੀਤਾ ਜਾਵੇ ਵੀ ਪੈਸੇ ਦਿੰਦੇ ਕਿ ਲੈਂਦੇ ਆ ਦੇਖੋ ਮੈਂ ਦੱਸਦਾ ਅਰਦਾਸ ਦਾ ਮੈਂ ਕਦੀ ਗਿਆ ਨਹੀਂ ਜੇ ਗੱਲ ਤੋਂ ਤੁਸੀਂ ਦੱਸ ਦਿਓ ਕਹਿੰਦੇ ਕਿ ਜੇ ਸਿੰਪਲ ਅਰਦਾਸ ਕਰਨੀ ਉਹਦਾ 5000 ਆ ਜੇ ਸਿਰ ਤੇ ਹੱਥ ਰੱਖ ਕੇ ਕਰਨੀ ਆ ਉਹਦਾ 15000 ਆ ਤੇ ਜੇ ਕੋਈ ਮਤਲਬ ਹੋਰ ਇਦੋਂ ਉੱਤੇ ਵਾਲੀ ਕਰਨੀ ਆ ਤੇ ਉਹਦਾ 25-30 ਦੇਖੋ ਜੀ ਜਿੰਨੇ ਸਾਡੇ ਪ੍ਰੀਸਟ ਨੇ ਉਹ ਸਾਰੇ ਲੈਂਦੇ ਨੇ ਪੈਸੇ ਨਹੀਂ ਜਿੰਨੇ ਸਾਡੇ ਪ੍ਰੀਸਟ ਨੇ ਕੋਈ ਵੀ ਕਿਸੇ ਚੀਜ਼ ਦਾ ਕੋਈ ਪੈਸਾ ਨਹੀਂ ਲੈਂਦਾ ਅਰਦਾਸ ਦੇ ਪੈਸੇ ਨਹੀਂ ਕੋਈ ਅਰਦਾਸ ਦਾ ਪੈਸਾ ਕੋਈ ਸਾਡਾ ਪਾਸਟਰ ਨਹੀਂ ਲੈਂਦਾ ਸਾਰੇ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਲੋਕ ਜਿਹੜੇ ਉੱਥੇ ਹੁੰਦੇ ਉਹਨਾਂ ਦੀ ਦੁਆ ਕਰਦੇ ਫ੍ਰੀ ਆਫ ਕੋਸਟ ਦੁਆ ਹੁੰਦੀ ਆ ਔਰ ਕੋਈ ਵੀ ਇਦਾਂ ਦੀ ਕੋਈ ਗੱਲ ਨਹੀਂ ਆ ਇਹ ਬੇਬੁਨਿਆਦ ਜਿਹੜੇ ਕਰੋ ਜੀ ਸਾਡੇ ਸਵਾਲ ਦੱਸੋ ਇਹ ਜਿਹੜੇ ਸਿੱਖ ਤਾਲਮੇਲ ਕਮੇਟੀ ਵਾਲੇ ਆ ਉਹ ਤੁਹਾਡੇ ਖਿਲਾਫ਼ ਸ਼ਿਕਾਇਤਾਂ ਵੀ ਦਿੰਦੇ ਨੇ ਜੀ ਉਹਨਾਂ ਨੇ ਤਾਜਪੁਰ ਚਰਚ ਦੀ ਇਹ ਸ਼ਿਕਾਇਤ ਦਿੱਤੀ ਹੈ ਕਿ ਉੱਥੇ ਪਿਛਲੀ ਦਿਨੀ ਇੱਕ ਬੰਦਾ ਵੀ ਮਰਿਆ ਗੁੰਮ ਹੋ ਗਿਆ ਉਹਨਾਂ ਨੇ ਤਾਂ ਇਲਜ਼ਾਮ ਇਹ ਲਾਇਆ ਕਿ ਇਹਨਾਂ ਨੇ ਮਾਰਤਾ ਮਤਲਬ ਉਹਦਾ ਕਾਰਵਾਈ ਦਾ ਵਿਸ਼ਾ ਦੇਖੋ ਸ਼ਿਕਾਇਤ ਕਰਨਾ ਹਰ ਇੱਕ ਦਾ ਫੰਡਾਮੈਂਟਲ ਰਾਈਟ ਆ ਉਹ ਸ਼ਿਕਾਇਤ ਚ ਕਿੰਨੀ ਕੁ ਸੱਚਾਈ ਹੈ ਉਹ ਪ੍ਰੂਵ ਨਹੀਂ ਕਰਦੀ ਕਿਤੇ ਤੇ ਸਾਡੇ ਲੋਕ ਜਿਹੜੇ ਨੇ ਜਿਹੜੇ ਪ੍ਰੀਸਟ ਨੇ ਬਿਲਕੁਲ ਸਾਡੇ ਧਰਮ ਦੇ ਖਿਲਾਫ਼ ਸਾਡੇ ਧਰਮ ਦੇ ਜਿਹੜੇ ਪ੍ਰਚਾਰਕ ਨੇ ਔਰ ਸਾਡੇ ਜਿਹੜੇ ਪੈਰੋਕਾਰ ਨੇ ਉਹਨਾਂ ਦੇ ਖਿਲਾਫ਼ ਅੱਜ ਦੀ ਪ੍ਰੈਸ ਕਾਨਫਰੰਸ ਦਾ ਸਾਡਾ ਮਕਸਦ ਪਿਛਲੇ ਕਾਫ਼ੀ ਸਮੇਂ ਤੋਂ ਲਗਭਗ 8-9 ਮਹੀਨਿਆਂ ਤੋਂ ਪੰਜਾਬ ਦੇ ਵਿੱਚ ਮੇਰਾ ਨਾਮ ਮਲੈਪਨ ਸਿੰਘ ਮੰਡੀ ਮੈਂ ਪ੍ਰਧਾਨ ਯੂਨਾਈਟਡ ਕ੍ਰਿਸ਼ਨ ਦਲ ਪੰਜਾਬ ਅੱਜ
ਆਏ ਯਾਰ ਅੰਦਰ ਵਾਜਾ ਡੋਰ ਬੰਦ ਕਰ ਦੋ ਨਾਲ ਇਸ ਥੋੜਾ ਘੱਟ ਕਰ ਦਿਓ।